ਇਹਦਾ ਟ੍ਰੀਟਮੈਂਟ ਹੈਗਾ ਟਾਈਮ ਤੇ ਪੇਸ਼ੈਂਸ। ਦੈਟਸ ਇਟ। ਨਹੀਂ ਉਦਾਂ ਤੁਸੀਂ ਥੋੜੇ ਆਪਣੇ ਘਰ ਰੈਮੇਡੀਜ਼ ਟਰਾਈ ਕਰ ਸਕਦੇ ਆ। ਖੰਘ ਦੇ ਸਿਰਪਸ ਮਿਲਦੇ ਆ। ਇੱਕ DM ਡੈਕਸਟ੍ਰੋਮੈਥੋਰਫੈਨ ਵਾਲਾ ਹੁੰਦਾ ਜਿਹੜਾ ਸੁੱਕੀ ਖੰਘ ਵਾਸਤੇ ਹੋ ਸਕਦਾ ਮਾੜੇ ਜਿਹੇ ਤੁਹਾਨੂੰ ਇਫੈਕਟ ਕਰੇਗਾ। ਤੁਸੀਂ ਗਰਮ ਪਾਣੀ ਲਿਕੁਇਡਸ ਪੀਓਗੇ, ਥੋੜੀ ਸ਼ਹਿਦ ਪਾ ਕੇ, ਲੈਮਨ ਜਿੰਜਰ ਮਿਕਸ ਕਰਕੇ ਇੱਦਾਂ ਤੁਸੀਂ ਪੀ ਜਾਓਗੇ ਗਰਮ ਲਿਕੁਇਡਸ। ਉਹਦੇ ਨਾਲ ਜਿਹੜੀ ਤੁਹਾਡੀ ਰੇਸ਼ਾ ਅੰਦਰ ਸਟਕ ਹੋਈ ਆ ਉਹ ਪਤਲੀ ਹੋ ਕੇ ਅੰਦਰ ਨੂੰ ਲੰਘ ਸਕਦੀ ਆ। ਤੇ ਜੇ ਤੁਹਾਨੂੰ ਨੱਕ ਵਿੱਚ ਬਲੌਕ ਹੋ ਰਿਹਾ, ਸਿਰ ਵਿੱਚ ਤੁਹਾਨੂੰ ਲੱਗਦਾ ਸਿਰ ਭਰਿਆ ਰੇਸ਼ਾ ਦੇ ਨਾਲ, ਤੇ ਤੁਸੀਂ ਭਾਫ ਨੂੰ ਜਿੱਦਾਂ ਸਟੀਮ ਹਾਂਜੀ ਨੂੰ ਬਰੀਥ ਕਰ ਸਕਦੇ ਆ। ਜੇ ਨੇਜ਼ਲ ਸਪਰੇ ਮਿਲਦੀਆਂ ਆ ਸਾਲਟ ਵਾਟਰ ਵਾਲੀਆਂ ਸੇਲੀਨ ਸਪਰੇਜ਼, ਉਹਨਾਂ ਨੂੰ ਵੀ ਤੁਸੀਂ ਵਰਤ ਸਕਦੇ ਆ।